ਸਤਿ ਸ਼੍ਰੀ ਅਕਾਲ ਮੈਂ ਹਾਂ ਨਗਮਾ ਸਿੰਘ ਤੇ ਤੁਸੀਂ ਵੇਖ ਰਹੇ ਹੋ ਗੂਗਲ ਬਾਲੀਵੁੱਡ ਮੈਂ ਤੁਹਾਨੂੰ ਲੈ ਕੇ ਆਈ ਹਾਂ ਇਹੋ ਜਿਹੇ ਕਾਮੇਡੀ ਦੇ ਕਿੰਗ ਕੋਲ ਜਿਹੜੇ ਤੁਹਾਨੂੰ ਹਸਾ ਹਸਾ ਕੇ ਢਿੱਡੀ ਪੀੜਾਂ ਪਾ ਦਿੰਦੇ ਨੇ ਤੇ ਉਹ ਨੇ ਕਰਮਜੀਤ ਅਲਮੋਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੈਲਕਮ ਟੂ ਗੂਗਲ ਬਾਲੀਵੁੱਡ ਥੈਂਕ ਯੂ ਜੀ ਔਰ ਗੂਗਲ ਬਾਲੀਵੁੱਡ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਰ ਤੁਸੀਂ ਹਰ ਮੂਵੀ ਵਿੱਚ ਸਾਨੂੰ ਇੰਨਾ ਹਸਾਉਂਦੇ ਹੋ ਮਤਲਬ ਕਿ ਇੰਨਾ ਪਾਵਰ ਡੋਜ਼ ਕਿੱਥੋਂ ਲੈ ਕੇ ਆਉਂਦੇ ਹੋ ਬਸ ਜੀ ਐਕਚੁਅਲੀ ਲੋਕ ਪਿਆਰ ਹੀ ਇੰਨਾ ਕਰਦੇ ਨੇ ਜੀ ਔਰ ਤਾਂ ਕਰਕੇ ਲੋਕਾਂ ਨੂੰ ਅੱਛਾ ਲੱਗਦਾ ਜੋ ਵੀ ਗੱਲ ਬੋਲਦੇ ਤਾਂ ਉਹਨਾਂ ਨੂੰ ਚੰਗੀ ਲੱਗਦੀ ਹੈ ਨਹੀਂ ਤੁਸੀਂ ਘਰ ਵਿੱਚ ਵੀ ਐਵੇਂ ਹੋਏ ਸਿਰ ਪਰਦੇ ਤੇ ਐਵੇਂ ਨਹੀਂ ਮੈਂ ਹਰ ਟਾਈਮ ਇੱਦਾਂ ਹੀ ਹਾਂ ਜੀ ਦੋਸਤਾਂ ਮਿੱਤਰਾਂ 'ਚ ਵੀ ਘਰੇ ਵੀ ਔਰ ਫਿਲਮਾਂ 'ਚ ਵੀ ਸਰ ਮਤਲਬ ਕਿ ਇੰਨੀ ਸਾਰੀ ਕਮੇਡੀ ਇੰਨੀ ਪਰਫੈਕਟ ਟਾਈਮਿੰਗ ਤੁਸੀਂ ਮਤਲਬ ਕਿ ਸ਼ੁਰੂ ਤੋਂ ਹੀ ਆਪਣੇ ਆਪ ਨੂੰ ਕਮੇਡੀ ਦੇ ਵਿੱਚ ਦੇਖਦੇ ਸੀ ਕਿਉਂਕਿ ਮੈਂ ਬਹੁਤ ਪਰਫੈਕਟ ਟਾਈਮਿੰਗ ਦਿੰਦਾ ਹਾਂ ਮੈਨੂੰ ਕਮੇਡੀ ਤੋਂ ਇਲਾਵਾ ਕੁਛ ਨਹੀਂ ਕਰਨਾ ਨਹੀਂ ਜੀ ਇੱਦਾਂ ਦਾ ਕੁਛ ਵੀ ਨਹੀਂ ਜੀ ਮੈਂ ਜਦੋਂ ਮਤਲਬ ਕਾਲਜ ਦੇ ਵਿੱਚ ਸੀ ਜਾਂ ਸਕੂਲ ਦੇ ਵਿੱਚ ਸੀ ਤਾਂ ਮੈਂ ਸਿਰਫ ਸਿੰਗਰ ਸੀਗਾ ਅਤੇ ਬਟ ਇੰਨਾ ਕੁ ਜ਼ਰੂਰ ਸੀ ਕਿ ਮੈਂ ਮਮਿਕਰੀ ਵਗੈਰਾ ਕਰਦਾ ਰਹਿੰਦਾ ਸੀ ਕਦੇ ਪ੍ਰੋਫੈਸਰਾਂ ਦੀ ਕਦੇ ਆਂਢ ਗੁਆਂਢ ਦੀ ਅਤੇ ਉਸ ਕਰਕੇ ਇੱਧਰ ਆ ਗਏ ਤਾਂ ਉਹੀ ਚੀਜ਼ਾਂ ਇੱਧਰ ਕੰਮ ਆ ਗਈਆਂ ਜੀ ਹਾਂਜੀ ਸਰ ਤੁਹਾਡੀ ਹਰ ਮੂਵੀ ਵਿੱਚ ਤੁਹਾਨੂੰ ਮਤਲਬ ਕਿ ਇੰਨਾ ਵਧੀਆ ਰੋਲ ਦਿੱਤਾ ਜਾਂਦਾ ਹੈ ਅਤੇ ਮਤਲਬ ਕਿ ਤੁਹਾਡੇ ਲਈ ਕਿੰਨਾ ਕੁ ਚੈਲੇਂਜਸ ਹੁੰਦਾ ਹੈ ਕਿ ਮੈਨੂੰ ਹਰ ਮੂਵੀ ਵਿੱਚ ਇੱਕ ਡਿਫਰੈਂਟ ਜ਼ੋਨ ਦੇਣਾ ਹੈ ਵਿਦ ਕਾਮੇਡੀ ਕਿੰਨਾ ਕੁ ਮਤਲਬ ਕਿ ਬੜਾ ਟਾਸਕ ਹੁੰਦਾ ਨਹੀਂ ਜੀ ਮੈਂ ਖੁਦ ਕਰ ਲੈਂਦਾ ਇਹ ਮੈਨੂੰ ਚਾਹੇ ਦੇਣ ਚਾਹੇ ਨਾ ਇੱਦਾਂ ਦਾ ਕੁਛ ਮੈਂ ਖੁਦ ਕ੍ਰੀਏਟ ਕਰ ਲੈਂਦਾ ਉਹ ਕਿਉਂਕਿ ਮੈਨੂੰ ਹੁੰਦਾ ਕਿਉਂਕਿ ਅਸੀਂ ਅੱਜ ਕੱਲ੍ਹ ਬਹੁਤ ਜ਼ਿਆਦਾ ਫਿਲਮਾਂ ਕਰ ਰਹੇ ਹਾਂ ਜਦੋਂ ਇੱਕ ਚਿਹਰੇ ਨੂੰ ਲੋਕ ਜ਼ਿਆਦਾ ਦੇਖਣ ਲੱਗ ਜਾਂਦੇ ਤਾਂ ਇੱਕ ਟਾਈਮ 'ਤੇ ਆ ਕੇ ਬੋਰ ਹੋ ਜਾਂਦੇ ਆ ਪਰ ਮੈਂ ਉਹੀ ਉਸੇ ਗੱਲ ਤੋਂ ਬਚਣ ਦਾ ਮੇਰਾ ਕੋਈ ਨਾ ਕੋਈ ਆਪਣਾ ਲੁੱਕ ਚੇਂਜ ਕਰ ਲੈਂਦਾ ਜਾਂ ਇੱਕ ਸਲੈਂਗ ਚੇਂਜ ਕਰ ਲੈਂਦਾ ਉਹਦੇ ਕਰਕੇ ਲੋਕਾਂ ਨੂੰ ਫਰੈਸ਼ਨੈਸ ਲੱਗਦੀ ਹੈ ਅਤੇ ਲੋਕ ਪਿਆਰ ਵੀ ਕਰਦੇ ਨੇ ਜੀ ਤੁਹਾਡੀ ਪਹਿਲੀਆਂ ਮੂਵੀਆਂ ਗਈਆਂ ਉਹਦੇ 'ਚ ਵੀ ਤੁਸੀਂ ਇੱਕ ਪ੍ਰੀਡੀਕਲ ਰੋਲ ਕੀਤਾ ਹੈ ਮਤਲਬ ਕਿ ਇੱਕ ਪੀਰੀਅਡ ਹੁੰਦਾ ਸੀਗਾ ਬੈਕ ਟਾਈਮ ਦਾ ਅਤੇ ਜਿਹੜੀ ਆ ਬਰਾਤਬੰਦੀ ਇਹਦੇ 'ਚ ਵੀ ਇਹੋ ਜਿਹੀ ਹੈ ਕੁਛ ਬਿਲਕੁਲ ਜੀ ਇਹ ਪੀਰੀਅਡ ਮੂਵੀ ਹੈ ਬਰਾਤਬੰਦੀ ਦਾ ਟਾਈਟਲ ਤੋਂ ਹੀ ਲੱਗਦਾ ਜੀ ਕਿਉਂਕਿ ਬਰਾਤਬੰਦੀ ਇੱਦਾਂ ਨਹੀਂ ਕਿ ਬਰਾਤਬੰਦੀ ਕੋਈ ਬਰਾਤ ਨੂੰ ਬੰਨਣਾ ਜਿਹੜਾ ਕੋਈ ਰੱਸਿਆਂ ਦੇ ਨਾਲ ਬੰਨਿਆ ਜਾਂਦਾ ਬਰਾਤ ਨੂੰ ਛੰਦਾਬੰਦੀ ਨਾਲ ਬੰਨਿਆ ਜਾਂਦਾ ਸੀਗਾ ਜੀ ਉਦੋਂ ਜਿਹੜੀਆਂ ਲੇਡੀਜ਼ ਵਾਲੇ ਪਾਸੇ ਆਉਂਦੀਆਂ ਸੀ ਕੁੜੀਆਂ ਬੁੜੀਆਂ ਉਹ ਦੋਹੇ ਲਾਉਂਦੀਆਂ ਸੀਗੀਆਂ ਗਾਣੇ ਗਾਉਂਦੀਆਂ ਸੀ ਇੱਧਰੋਂ ਬਰਾਤੀ ਗਾਣੇ ਗਾਉਂਦੇ ਸੀਗੇ ਉਹ ਬੰਨਣ ਦੀ ਕੋਸ਼ਿਸ਼ ਕਰਦੇ ਸੀ ਬਰਾਤ ਨੂੰ ਵੀ ਅੱਗੇ ਦੇਖਦੇ ਇਹਦਾ ਜਵਾਬ ਕਿਵੇਂ ਦਿੰਦਾ ਇਹ ਜਵਾਬ ਦੇ ਕੇ ਛਡਾਉਣ ਦੇ ਆਉਂਦੇ ਸੀ ਫਿਰ ਜੇ ਕਿਤੇ ਨਹੀਂ ਜਵਾਬ ਆਉਂਦਾ ਸੀ ਤਾਂ ਫਿਰ ਉਹ ਮਾਫ਼ੀ ਮੰਗ ਕੇ ਕਹਿੰਦੇ ਸੀ ਵੀ ਜੇ ਸਾਡੀ ਮਤਲਬ ਹੁਣ ਬੱਸ ਹੋ ਗਈ ਤੁਸੀਂ ਜਿੱਤੇ ਅਸੀਂ ਹਾਰੇ ਸਰ ਜੀ ਮਤਲਬ ਕਿ ਮੂਵੀ ਦੇ ਟਾਈਟਲ ਤੋਂ ਹੀ ਲੱਗਦਾ ਹੈ ਕਿ ਬਰਾਤਬੰਦੀ ਬਹੁਤ ਸੀਰੀਅਸ ਟਾਈਪ ਹੈ ਇੱਦਾਂ ਦਾ ਗੁੱਸਾ ਨਹੀਂ ਹੈਗਾ ਨਹੀਂ ਬਿਲਕੁਲ ਨਹੀਂ ਜੀ ਇਹ ਤਾਂ ਇੱਕ ਸ਼ੁਗਲ ਹੁੰਦਾ ਸੀਗਾ ਜੀ ਉਹਨਾਂ ਵੇਲਿਆਂ ਦਾ ਔਰ ਸ਼ੁਗਲ ਬਹੁਤ ਹੈ ਇਸ ਫਿਲਮ ਦੇ ਵਿੱਚ ਬਾਕੀ ਇੱਕ ਹੋਰ ਸਾਡੀ ਫਿਲਮ ਦਾ ਬੜਾ ਖੂਬਸੂਰਤ ਟ੍ਰੇਲਰ ਆਇਆ ਜੀ ਸਨ ਆਫ ਮਨਜੀਤ ਸਿੰਘ ਉਹ ਫਿਲਮ ਵੀ ਬਹੁਤ ਵਧੀਆ ਮਤਲਬ ਪਰਦੇ 'ਤੇ ਮਤਲਬ ਲੋਕਾਂ ਨੂੰ ਪਸੰਦ ਆਉਣ ਵਾਲੀ ਹੈ ਜੀ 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 ਸਰ ਮਤਲਬ ਕਿ ਬਰਾਤਬੰਦੀ ਦੀ ਗੱਲ ਕਰੀਏ ਹੁਣ ਉਹਦੀ ਸ਼ੂਟਿੰਗ ਸਟਾਰਟ ਹੋਣ ਵਾਲੀ ਹੈ ਅਤੇ ਉਹਦੇ ਵਿੱਚ ਸੁਣਨ ਨੂੰ ਆਇਆ ਕਿ ਪਾਕਿਸਤਾਨ ਦੇ ਰਾਈਟਰ ਨੇ ਅਤੇ ਉਹ ਸਕਰੀਨ ਪਲੇ ਵੀ ਕਰ ਰਹੇ ਨੇ ਤੁਹਾਡੇ ਵਾਸਤੇ ਮਤਲਬ ਕਿ ਫਸਟ ਚਾਂਸ ਹੈ ਕਿ ਪਾਕਿਸਤਾਨ ਕਿਸੇ ਆਰਟਿਸਟ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਬਿਲਕੁਲ ਜੀ ਫਸਟ ਚਾਂਸ ਹੈ ਬਟ ਮੈਨੂੰ ਕੋਈ ਔਕਵਰਡ ਨਹੀਂ ਲੱਗਦਾ ਕਿਉਂਕਿ ਉਹ ਸਾਡੀ ਜ਼ੁਬਾਨ ਇੱਕ ਹੈ ਸਾਡਾ ਕਲਚਰ ਇੱਕ ਹੈ ਅਤੇ ਉਹ ਮੈਨੂੰ ਨਹੀਂ ਲੱਗਦਾ ਕੋਈ ਫਰਕ ਪਊਗਾ ਔਰ ਵਧੀਆ ਹੋ ਗਈ ਇਹ ਗੱਲ ਸ਼ੁਭ ਸ਼ਗਨ ਹੈ ਸਾਡੇ ਲਈ ਕਿ ਸਾਡੇ ਦੋਨੇ ਪੰਜਾਬ ਮਤਲਬ ਰਲ ਕੇ ਕੰਮ ਕਰਨ ਸਰ ਤੁਸੀਂ ਮਤਲਬ ਕਿ ਜੇ ਪੰਜਾਬ ਬਾਰਡਰ ਦੇ ਨੇੜੇ ਤੋਂ ਹੀ ਬਿਲੋਂਗ ਕਰਦੇ ਹੋ ਇੱਕ ਤਰ੍ਹਾਂ ਤੋਂ ਅਤੇ ਤੁਹਾਡੇ ਵਾਸਤੇ ਇਹ ਥੋੜ੍ਹਾ ਡੇਂਜਰਸ ਨਹੀਂ ਲੱਗਦਾ ਕਿਉਂਕਿ ਅੱਜ ਕੱਲ੍ਹ ਦੀ ਜੇ ਗੱਲ ਕਰੀਏ ਬਹੁਤ ਨੈਗੇਟਿਵ ਪਾਕਿਸਤਾਨ ਤੋਂ ਆ ਰਿਹਾ ਹੈ ਅਤੇ ਕਾਫੀ ਆਰਟਿਸਟ ਨੂੰ ਇਹ ਸਭ ਫੇਸ ਕਰਨਾ ਪੈ ਰਿਹਾ ਕਿਉਂਕਿ ਉਹ ਕੰਮ ਦੇ ਜ਼ਰੀਏ ਇੱਥੇ ਆਉਂਦੇ ਆ ਅਤੇ ਉਹਨਾਂ ਨੂੰ ਮਤਲਬ ਕਿ ਆਪਣੀ ਕੰਟਰੀ ਜਾਂ ਦੂਸਰੀ ਕੰਟਰੀ ਦੇ ਜੋ ਮਿਸਕਮਿਊਨੀਕੇਸ਼ਨ ਹੈ ਉਹਦੇ ਕਰਕੇ ਉਹਨਾਂ ਦੇ ਕੰਮ 'ਤੇ ਅਸਰ ਪੈਂਦਾ ਤੁਹਾਨੂੰ ਇਹ ਲੱਗਦਾ ਕਿ ਉਹ ਰਾਈਟ ਹੈ ਬਿਲਕੁਲ ਜੀ ਪਹਿਲਾਂ ਤਾਂ ਮੈਂ ਦੱਸਦਾ ਕਿ ਮੈਂ ਮਤਲਬ ਬਾਰਡਰ 'ਤੇ ਨਹੀਂ ਰਹਿੰਦਾ ਜੀ ਮੇਰਾ ਸੰਗਰੂਰ ਡਿਸਟ੍ਰਿਕਟ ਹੈ ਔਰ ਰਹਿੰਦਾ ਮੈਂ ਇੱਥੇ ਮੋਹਾਲੀ ਔਰ ਬਾਕੀ ਇਹ ਵੀ ਸਾਡਾ ਪੰਜਾਬ ਬਾਰਡਰ ਦੇ ਨਾਲ ਲੱਗਦਾ ਸਾਡਾ ਜਿਵੇਂ ਤੁਸੀਂ ਕਿਹਾ ਵੀ ਕਲਾਕਾਰਾਂ ਨੂੰ ਦਿੱਕਤਾਂ ਤਾਂ ਆਉਂਦੀਆਂ ਨੇ ਜੀ ਕਿਉਂਕਿ ਕਲਾਕਾਰ ਦਾ ਕੋਈ ਮਜ਼ਹਬ ਨਹੀਂ ਹੁੰਦਾ ਉਹਦੇ ਲਈ ਸਾਰੇ ਮਜ਼ਹਬ ਬਰਾਬਰ ਹੁੰਦੇ ਆ ਸਾਰੇ ਧਰਮ ਬਰਾਬਰ ਹੁੰਦੇ ਆ ਔਰ ਕਲਾਕਾਰ ਸਭ ਦਾ ਸਾਂਝਾ ਹੁੰਦਾ ਕੀ ਤੁਸੀਂ ਇਹ ਦੇਖਿਆ ਵੀ ਉਹ ਪਾਕਿਸਤਾਨ ਦੇ ਨੁਸਰਤ ਸਾਹਿਬ ਦਾ ਕੋਈ ਇੱਥੇ ਗਾਣਾ ਨਹੀਂ ਸੁਣ ਰਿਹਾ ਜਾਂ ਸਾਡੇ ਇੱਧਰੋਂ ਮਾਣਕ ਸਾਹਿਬ ਦੇ ਗਾਣੇ ਨਹੀਂ ਉੱਧਰ ਸੁਣ ਰਹੇ ਜਾਂ ਲਤਾ ਮੰਗੇਸ਼ਕਰ ਨੂੰ ਨਹੀਂ ਸੁਣਦੇ ਕਲਾਕਾਰ ਸਭ ਦੇ ਸਾਂਝੇ ਹੁੰਦੇ ਨੇ ਬਾਕੀ ਇਹ ਤਾਂ ਮਤਲਬ ਪੋਲੀਟਿਕਸ ਦਾ ਬਖੇੜਾ ਕੀਤਾ ਹੋਇਆ ਜਿਹੜੇ ਆਮ ਲੋਕ ਨੇ ਜੀ ਉਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਨਾਲ ਉਹ ਸਾਨੂੰ ਬਹੁਤ ਬੇਹੱਦ ਪਿਆਰ ਕਰਦੇ ਨੇ ਅਤੇ ਅਸੀਂ ਲੋਕ ਵੀ ਉਹਨਾਂ ਨੂੰ ਬੇਹੱਦ ਪਿਆਰ ਕਰਦੇ ਹਾਂ
ਬਾਕੀ ਤੁਸੀਂ ਇੱਕ ਕੁਐਸਚਨ ਹੋਰ ਕੀਤਾ ਸੀ ਮੇਰੇ ਖਿਆਲ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਕਈ ਕਲਾਕਾਰਾਂ ਨੂੰ ਮਤਲਬ ਪ੍ਰੋਬਲਮ ਆਉਂਦੀ ਹੈ ਵੀ ਬੰਬੇ ਦੇ ਵਿੱਚ ਜਦੋਂ ਪਾਕਿਸਤਾਨੀ ਹੁੰਦੇ ਉੱਥੇ ਨੈਚੁਰਲੀ ਕਿ ਦੇਖੋ ਜਦੋਂ ਵੰਡ ਹੋਈ ਹੈ ਤਾਂ ਜਿਹੜੇ ਉੱਧਰ ਕਰਾਚੀ ਵਾਲੇ ਸੀ ਉਹ ਕਰਾਚੀ ਵਾਲੇ ਪਾਸੇ ਰਹਿ ਗਏ, ਜਿਹੜੇ ਇੱਧਰ ਬੰਬੇ ਸਾਈਡ ਜਾਂ ਕਲਕੱਤੇ ਸਾਈਡ ਸੀ ਉੱਧਰ ਰਹਿ ਗਏ, ਵੰਡਿਆ ਕੌਣ ਗਿਆ? ਸਿਰਫ ਪੰਜਾਬ। ਪੰਜਾਬ ਹੀ ਪੰਜਾਬ ਦਾ ਦਰਦ ਸਮਝ ਸਕਦਾ ਕਿਉਂਕਿ ਸਾਨੂੰ ਨਹੀਂ ਪਤਾ ਕਿ ਬੰਬੇ ਜਾਂ ਮਹਾਰਾਸ਼ਟਰ ਦੇ ਵਿੱਚ ਲੋਕ ਕਿਹੋ ਜਿਹਾ ਖਾਣਾ ਖਾਂਦੇ ਨੇ। ਸਾਨੂੰ ਇਹ ਪਤਾ ਵੀ ਲਾਹੌਰ ਦੇ ਵਿੱਚ ਵੀ ਸਾਗ ਨੂੰ ਪਸੰਦ ਕੀਤਾ ਜਾਂਦਾ, ਮਾਹਾਂ ਦੀ ਦਾਲ ਖਾਧੀ ਜਾਂਦੀ ਹੈ, ਕਣਕ ਦੀ ਰੋਟੀ ਖਾਧੀ ਜਾਂਦੀ ਹੈ, ਬਾਜਰੇ ਦੀ ਰੋਟੀ ਖਾਧੀ ਜਾਂਦੀ ਹੈ, ਲੱਸੀ ਪੀਂਦੇ ਨੇ ਉਹ ਵੀ, ਅਸੀਂ ਵੀ ਲੱਸੀ ਪੀਂਦੇ ਹਾਂ, ਮੱਖਣ ਖਾਂਦੇ ਹਾਂ ਉਹ ਵੀ, ਅਸੀਂ ਵੀ ਮੱਖਣ ਖਾਂਦੇ ਹਾਂ। ਸਾਡਾ ਕਲਚਰ ਸਾਂਝਾ, ਸਾਡਾ ਖਾਣ ਪੀਣ ਸਾਂਝਾ, ਔਰ ਸਾਡੇ ਸਰਹੱਦਾਂ ਸਾਂਝੀਆਂ ਨੇ ਕਿਉਂਕਿ ਅਸੀਂ ਆਪਸ ਵਿੱਚ ਵੰਡੇ ਹੋਏ ਹਾਂ। ਨਾ ਬੰਬੇ ਵਾਲਿਆਂ ਨੂੰ ਉੱਧਰਲੇ ਕਲਚਰ ਦਾ ਪਤਾ, ਨਾ ਲਾਹੌਰ ਵਾਲਿਆਂ ਨੂੰ ਕਰਾਚੀ ਦਾ ਪਤਾ ਹੈ ਨਾ, ਉਹਨਾਂ ਨੂੰ ਸਾਡੇ ਪੰਜਾਬ ਦਾ ਪਤਾ, ਸਾਨੂੰ ਉਹਨਾਂ ਦੇ ਪੰਜਾਬ ਦਾ ਪਤਾ, ਕਿਉਂਕਿ ਪੰਜਾਬ ਇੱਕ ਹੈ, ਸਾਡਾ ਕਲਚਰ ਸਾਂਝਾ, ਇਸ ਲਈ ਸਾਨੂੰ ਹੀ ਮਤਲਬ ਇੱਕ ਦੂਜੇ ਪ੍ਰਤੀ ਜ਼ਿਆਦਾ ਪਿਆਰ ਹੈ। ਸਰ ਤੁਸੀਂ ਬਹੁਤ ਮਲਟੀ ਟਾਸਕਰ ਹੋ ਇੱਕ ਤਰ੍ਹਾਂ ਤੋਂ, ਤੁਸੀਂ ਪ੍ਰੋਡਿਊਸਰ ਵੀ ਹੋ, ਸਿੰਗਰ ਵੀ ਹੋ, ਅਤੇ ਤੁਸੀਂ ਮਤਲਬ ਕਿ ਐਕਟਿੰਗ ਵੀ ਬਹੁਤ ਵਧੀਆ ਕਰਦੇ ਹੋ, ਅਤੇ ਕੋਮੇਡੀ ਦੀ ਤਾਂ ਤੁਹਾਡੀ ਟਾਈਮਿੰਗ ਕੋਈ ਬੀਟ ਕਰ ਹੀ ਨਹੀਂ ਸਕਦਾ। ਤੁਹਾਨੂੰ ਇੰਨੇ ਪ੍ਰੋਫੈਸ਼ਨਾਂ 'ਚੋਂ ਸਭ ਤੋਂ ਵਧੀਆ ਆਪਣੇ ਲਈ ਕਿੰਨਾ ਕਿਹੜਾ ਪ੍ਰੋਫੈਸ਼ਨ ਲੱਗਦਾ? ਮੈਂ ਜਿਹੜਾ ਵੀ ਕੰਮ ਕਰਦਾ ਜੀ, ਬੜੇ ਸ਼ੌਕ ਨਾਲ ਕਰਦਾ ਔਰ ਖੁਸ਼ ਹੋ ਕੇ ਕਰਦਾ। ਕਹਿੰਦੇ ਵੀ ਜੇ ਤੁਸੀਂ ਕਿਸੇ ਕੰਮ ਨੂੰ ਖੁਸ਼ੀ ਲਈ ਕੰਮ ਨੂੰ ਕਰਦੇ ਹੋ ਤਾਂ ਉਹ ਖੁਸ਼ੀ ਨਹੀਂ ਤੁਹਾਨੂੰ ਮਿਲਦੀ, ਪਰ ਜੇ ਕਿਸੇ ਕੰਮ ਨੂੰ ਖੁਸ਼ ਹੋ ਕੇ ਕਰਦੇ ਹੋ ਤਾਂ ਸਭ ਕੁਛ ਮਿਲਦਾ। ਅਤੇ ਮੈਂ ਹਰ ਕੰਮ ਨੂੰ ਖੁਸ਼ ਹੋ ਕੇ ਕਰਦਾ ਜੀ, ਅਤੇ ਮੈਨੂੰ ਖੁਸ਼ੀਆਂ ਵੀ ਮਿਲਦੀਆਂ, ਔਰ ਮੈਂ ਜਿਹੜਾ ਵੀ ਕੰਮ ਕਰਦਾ ਪੂਰੀ ਪੁਖਤਗੀ ਦੇ ਨਾਲ, ਪੂਰੇ ਇਮਾਨਦਾਰੀ ਦੇ ਨਾਲ ਕਰਦਾ, ਔਰ ਉਹਦਾ ਰਿਜ਼ਲਟ ਵੀ ਮੈਨੂੰ ਮਿਲਦਾ। ਸਰ ਤੁਹਾਡਾ ਮਤਲਬ ਕਿ ਇਹ ਪੰਜਾਬੀ ਵਿੱਚ ਇੱਕ ਥੋੜ੍ਹਾ ਇੱਕ ਅਲੱਗ ਹੀ ਜ਼ੋਨ ਹੈ ਕਿ ਚਲੋ ਕਮਲਜੀਤ ਅਨਮੋਲ ਆ ਗਏ ਨੇ ਅਤੇ ਉਹਨਾਂ ਦਾ ਕਮੇਡੀ ਮਤਲਬ ਕਿ ਕੋਈ ਬੀਟ ਨਹੀਂ ਕਰ ਸਕਦਾ। ਤੁਹਾਨੂੰ ਲੱਗਦਾ ਕਿ ਤੁਹਾਡੇ ਕੰਪੈਟੀਟਰ ਕੋਈ ਹੈਗਾ ਇੰਡਸਟਰੀ 'ਚ? ਨਹੀਂ ਜੀ, ਮੈਂ ਆਪਣੇ ਕੰਪਟੀਸ਼ਨ ਦੇ ਵਿੱਚ ਕਿਸੇ ਨੂੰ ਨਹੀਂ ਮੰਨਦਾ ਕਿਉਂਕਿ ਮੈਥੋਂ ਸਾਰੇ ਵਧੀਆ ਨੇ, ਕਿਉਂਕਿ ਜਿੰਨਾ ਤੋਂ ਮੈਂ ਸਿੱਖਿਆ। ਜੇ ਮੈਂ ਬਿੰਨੂ ਢਿੱਲੋਂ ਦੀ ਗੱਲ ਕਰਾਂ, ਬੀ ਐਨ ਸ਼ਰਮਾ ਜੀ ਦੀ ਕਰਾਂ, ਗੁਰਪ੍ਰੀਤ ਘੁੱਗੀ ਜੀ ਦੀ ਕਰਾਂ, ਭੱਲਾ ਸਾਹਿਬ ਦੀ ਕਰਾਂ, ਇਹ ਮੇਰੇ ਸੀਨੀਅਰ ਨੇ ਜੀ ਸਾਰੇ, ਔਰ ਮੈਂ ਇਹਨਾਂ ਤੋਂ ਬਹੁਤ ਕੁਛ ਸਿੱਖਦਾ। ਵੱਡੇ ਲੋਕ ਜਿਹੜੇ ਵੱਡੇ ਹੁੰਦੇ ਉਹ ਵੱਡੇ ਰਹਿੰਦੇ ਨੇ ਜੀ, ਛੋਟਾ ਛੋਟੇ ਰਹਿਣਾ, ਕਿਉਂਕਿ ਮੈਂ ਆਪਣੇ ਆਪ ਨੂੰ ਇਸ ਕਾਬਲ ਨਹੀਂ ਸਮਝਦਾ ਕਿ ਮੈਂ ਇਹਨਾਂ ਨੂੰ ਆਪਣਾ ਕੰਪੀਟੀਸ਼ਨ ਕੰਪੀਟੀਟਰ ਸਮਝਾਂ ਜਾਂ ਉਹ ਮੈਨੂੰ ਸਮਝਣ। ਮੈਂ ਤਾਂ ਬੱਚਾ ਜੀ ਉਹਨਾਂ ਦਾ, ਮੈਂ ਉਹਨਾਂ ਤੋਂ ਬਹੁਤ ਕੁਛ ਸਿੱਖਿਆ ਔਰ ਮੈਂ ਰਿਸਪੈਕਟ ਕਰਦਾ, ਔਰ ਵਾਕਈ ਕੋਈ ਇਹ ਨਹੀਂ ਵੀ ਮੈਂ ਕੋਈ ਕਹਿਣ ਦੀ ਗੱਲ ਕਰਦਾ, ਵਾਕਈ ਉਹਨਾਂ 'ਚ ਰਹਿ ਕੇ ਬਹੁਤ ਕੁਛ ਸਿੱਖਿਆ ਜੀ, ਔਰ ਮੈਂ ਸਭ ਤੋਂ ਆਪਣੇ ਆਪ ਨੂੰ ਨੀਵਾਂ ਸਮਝਦਾ ਜੀ। ਸਰ ਤੁਹਾਡੀ ਅਭੀ ਇੰਨੀ ਮੂਵੀਆਂ ਆਈਆਂ ਨੇ, ਉਹਨਾਂ ਵਿੱਚ ਤੁਹਾਡਾ ਕੋਈ ਫੇਵਰੇਟ ਟਰੈਕ ਜਿਹੜਾ ਤੁਸੀਂ ਸਾਡੇ ਲਈ ਗਾਣਾ ਚਾਹੋ? ਟਰੈਕ ਮੇਰਾ ਹੁਣੇ ਰੀਸੈਂਟਲੀ ਆਇਆ ਜੀ, ਇੱਕ ਬਹੁਤ ਪਿਆਰਾ ਮੇਰਾ ਡ੍ਰੀਮ ਸੌਂਗ ਹੈ ਜੀ, ਉਹ ਰਮਤੇ ਰਮਤੇ, ਹਾਂਜੀ, ਉਹ ਮੈਂ ਸੁਣਾ ਕੇ ਤੁਹਾਨੂੰ ਦੱਸਦਾ, ਪ੍ਰੋੜਾ ਮੂਵੀ 'ਚ ਹੈ। ਤੋਰ ਸੋਹਣਿਆ ਵੇ ਗੱਡੀ ਰਮਤੇ ਰਮਤੇ, ਤੋਰ ਸੋਹਣਿਆ ਗੱਡੀ ਨੂੰ ਰਮਤੇ, ਮੈਂ ਖੁਸ਼ਬੂ ਤੂੰ ਫੁੱਲ ਵੇ ਨਹੀਂ ਤੇਰੇ ਕੋਈ, ਤੁਲ ਵੇ ਬਿਨ ਤੇਰੇ ਜਾਣਾ, ਰੁੱਲ ਵੇ ਤੇਰੇ ਵਰਗਾ ਨਾ ਕੋਈ, ਹੋਰ ਸੋਹਣਿਆ ਗੱਡੀ ਨੂੰ ਰਮਤੇ, ਤੋਰ ਸੋਹਣਿਆ ਵੇ ਗੱਡੀ ਰਮਤੇ ਰਮਤੇ, ਤੋਰ ਸੋਹਣਿਆ ਗੱਡੀ ਨੂੰ ਰਮਤੇ।